लगता है। याद भी गुजरे वो लाभदायक मोरों
ਨਾਮਾ ਵਿੱਚ ਲੇਖੇ ਤੇ ਯਾਦ ਸਾਈਨ ਵਿੱਚ ਗੁਜ਼ਰੇ ਪਾਉਂਦੀ ਮੁਜਰੇ ਨਹੀਂ ਤੇ ਸਾਨੂੰ ਹਾਸਿਲ ਕੀ ਹੈ ਵੀ ਜਿਸ ਨੀਲੇ ਹੁਜਰੇ ਸਮਝ ਤੇ ਫਿਰਦੇ ਉਹੀ ਲੇਖੇ ਵਿੱਚ ਸਮਾਂ ਉਹੀ ਲੇਖੇ ਵਿੱਚ ਹੈ ਜੋ ਰੱਬ ਦੀ ਯਾਦ ਵਿੱਚ ਗੁਜ਼ਰਦਾ ਹੈ ਨਹੀਂ ਤਾਂ ਬਾਕੀ ਸਮਾਂ ਲੇਖੇ ਨਹੀਂ ਵਕਤ ਗੁਜ਼ਰਾ ਮਿਹਰ ਗੁਜ਼ਰ ਜਾਤਾ ਹੈ ਇਨਸਾਨ ਆਤਾ ਹੈ ਆਗੇ ਮਰ ਜਾਤਾ ਹੈ ਜਿੰਦਾ ਜਾਵੇਦ ਨੇਕ ਅੰਜਾਮ ਜੋ ਆਣ ਕੇ ਕੁਛ ਕਾਮ ਵੀ ਕਰ ਜਾਤਾ ਹੈ ਉਹ ਕੰਮ ਕੀ ਹੈ ਆਪਣੇ ਖਿਆਲ ਨੂੰ ਰੱਬ ਨਾਲ ਬੰਨ ਛੱਡਣਾ ਆਪਣੇ ਖਿਆਲ ਨੂੰ ਮਨ ਨੂੰ ਵਾਹਿਗੁਰੂ ਨਾਲ ਜੋੜ ਛੱਡਣਾ ਸਭ ਤੋਂ ਅੱਛਾ ਕੰਮ ਨਹੀਂ ਹੈ ਰੱਬ ਨਾਲ ਜੁੜਨਾ ਬੈਠ ਕੇ ਵੀ ਜੁੜਦਾ ਹੈ ਕੀਰਤਨ ਕਥਾ ਦੁਆਰਾ ਵੀ ਜੁੜਦਾ ਹੈ ਬਾਣੀ ਦੁਆਰਾ ਵੀ ਜੁੜਦਾ ਹੈ ਸਿਮਰਨ ਦੁਆਰਾ ਵੀ ਜੁੜਦਾ ਹੈ ਚਲਦੇ ਫਿਰਦੇ ਬਹਿੰਦੇ ਉੱਠਦੇ ਕਿਉਂ ਵੀ ਜੁੜਦਾ ਹੈ ਕਿਉਂਕਿ ਜਦੋਂ ਸਾਨੂੰ ਸਮਝ ਪੈ ਗਈ ਅੰਦਰਲੀ ਵੀ ਚੱਲ ਪਈ ਫਿਰ ਤਾਂ ਹਰ ਵਾਰ ਜੁੜਿਆ ਹੀ ਰਹਿੰਦਾ ਟੁੱਟਦਾ ਹੀ ਨਹੀਂ ਹੈ ਪਹਿਲਾਂ ਦਿਨ ਕਿਹਾ ਸੀ ਨਾ ਨਾਕਸ਼ ਨੇ ਤੂੰ ਰਾਮ ਕਹਿਣ ਕੀ ਛੋੜ ਮਾਂ ਤੁਝੇ ਤੁਰਖ ਛਡਾਉਣ ਕਿਹਾ ਮਾਂ ਉਹ ਕਹਿਣ ਨਾ ਸੀ ਨਹੀਂ ਛੋੜੋ ਰੇ ਬਾਬਾ ਰਾਮ ਨਾਮ ਮੇਰਾ ਔਰ ਬਣ ਸੁਣਨਾ ਹੈ ਕਹਿੰਦਾ ਕੀ ਕਰਾਂ ਛੱਡ ਨਹੀਂ ਹੁੰਦਾ ਜੇ ਮੈਂ ਜ਼ਬਾਨ ਨਾਲ ਨਹੀਂ ਕਹੂੰਗਾ ਤੇ ਅੰਦਰ ਤਾਂ ਹੋ ਰਿਹਾ ਦਮ ਦਮ ਸ਼ਵਾਸ ਸ਼ਵਾਸ ਮੇਰਾ ਭਜਨ ਹੋ ਰਿਹਾ ਹੈ ਪਰਾਵਾਣੀ ਚ ਮੇਰੇ ਭਜਨ ਹੋ ਰਿਹਾ ਹੈ ਹਿਰਦੇ ਚ ਭਜਨ ਹੋ ਰਿਹਾ ਹੈ ਕੰਠ ਕਈ ਮਧਰਾ ਬਾਣੀ ਚ ਭਜਨ ਹੋ ਰਿਹਾ ਹੈ ਤ੍ਰਿਪਤੀ ਦੇ ਵਿੱਚ ਭਜਨ ਹੋ ਰਿਹਾ ਦਸਵੇਂ ਦੁਆਰ ਚ ਭਜਨ ਹੋ ਰਿਹਾ ਰੋਮ ਰੋਮ ਵਿੱਚੋਂ ਭਜਨ ਹੋ ਰਿਹਾ ਜੇ ਜ਼ਬਾਨ ਬੰਦ ਵੀ ਕਰ ਲਵਾਂ ਨਾ ਜ਼ਬਾਨ ਹਲਾਵਾਂ ਜ਼ਬਾਨ ਦੇ ਨਾਲ ਨਾ ਵੀ ਕਹਾਂ ਪਰ ਛੱਡ ਨਹੀਂ ਸਕਦਾ ਹੋ ਰਿਹਾ ਉਹ ਤਾਂ ਇਹੀ ਚੀਜ਼ ਜਿਵੇਂ ਜਦੋਂ ਹਰ ਵਕਤ ਅੰਦਰ ਹੋ ਹੀ ਰਿਹਾ ਹੈ ਛਿੰਡਿਆ ਕਿਵੇਂ ਜਾ ਸਕਦਾ ਉਹਨੂੰ ਛੱਡ ਵੀ ਕਿਵੇਂ ਦੇ ਉਹਦੇ ਆਸਕ ਜੀਵਨ ਹੈ ਜਿੰਨੀ ਦੇਰ ਦਾ ਜਿਸਮ ਵਿੱਚੋਂ ਹੈ ਜਿਸਮ ਕਾਇਮ ਹੈ ਜਦੋਂ ਉਹ ਨਹੀਂ ਜਿਸਮ ਜਰੇਗਾ ਜਿਸਮ ਕਾਇਮ ਨਹੀਂ ਰਹਿ ਸਕਦਾ ਕਿਉਂ ਵੀ ਨਹੀਂ ਛੱਡਿਆ ਜਾ ਸਕਦਾ ਕਿਸੇ ਤਰੀਕੇ ਸਿਰ ਛੱਡਿਆ ਨਹੀਂ ਜਾ ਸਕਦਾ ਤਾਂ ਤੇ ਇਸ ਅਵਸਥਾ ਨੂੰ ਪ੍ਰਾਪਤ ਕਰਨ ਵਾਸਤੇ ਪਹਿਲੇ ਪਹਿਲੇ ਉੱਦਮ ਹੈ ਪੁਰਸ਼ਾਰਥ ਹੈ ਹਿੰਮਤ ਹੈ ਉਹ ਹੈ ਸਤਸੰਗ ਦੁਆਰਾ ਹੌਲੀ ਹੌਲੀ ਥੋੜਾ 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 ਗਿਆਸ ਵਧਾਉਂਦੇ ਵਧਾਉਂਦੇ ਫਿਰ ਇਹ ਅਵਸਥਾ ਆ ਜਾਂਦੀ ਹੈ ਜਦੋਂ ਇਹੀ ਜਿਹੀ ਅਵਸਥਾ ਆ ਜਾਏਗੀ ਪਰਮ ਸੁਖ ਦਾ ਹੀ ਅਵਸਥਾ ਹੈ ਉਹਨੂੰ ਆਇਆ ਸੰਸਾਰ ਬੈਕੁੰਠ ਬਣ ਜਾਂਦਾ ਹੈ ਰਾਜੇ ਜਨਕ ਜੀ ਨੂੰ ਕਿਹਾ ਸੀ ਨਾ ਯਾਗਵਲਕ ਮੁਨੀ ਨੇ ਇਹ ਜਨਕ ਤੈਨੂੰ ਬ੍ਰਹਮ ਲੋਕ ਵਿੱਚ ਭੇਜ ਦਿੱਤਾ ਗਿਆ ਤੇਰੀ ਦ੍ਰਿਸ਼ਟੀ ਵਿੱਚ ਇਹ ਹੁਣ ਸਾਰਾ ਸੰਸਾਰ ਬ੍ਰਹਮ ਰੂਪ ਹੀ ਬਣ ਗਿਆ ਇਹ ਜਗਤ ਹਲਕਾ ਰੂਪ ਹਰ ਰੂਪ ਨਜ਼ਰੀ ਆਇਆ ਭਜਨ ਕਰਦੇ ਕਰਦੇ ਦ੍ਰਿਸ਼ਟੀ ਖੁੱਲ ਜਾਂਦੀ ਹੈ ਬ੍ਰਹਮ ਦ੍ਰਿਸ਼ਟੀ ਆਤਮ ਦ੍ਰਿਸ਼ਟੀ ਸਮ ਦ੍ਰਿਸ਼ਟੀ ਜਦੋਂ ਨਿਗਾਹ ਖੁੱਲ ਜਾਏ ਤਾਂ ਜਿੱਧਰ ਦੇਖੇ ਉਹੀ ਉਹ ਜਿੱਧਰ ਦੇਖਾਂ ਉਸਨੂੰ ਸਾਈਂ ਦਾ ਜਾ ਨਾ ਕਾਈ ਖਾਲੀ ਦ੍ਰਿਸ਼ਟੀ ਲਾਲੀ ਸਾਰੇ ਜਗ ਨੂੰ ਮੋਹ ਵਿੱਚ ਬੰਦਾ ਰੂਪ ਮਾਹੇ ਦੀ ਕਾਲੀ ਮਾਇਆ ਜਾਵੇ ਇਉਂ ਵਾਹਿਗੁਰੂ ਅੰਤਰਜਾਮੀ ਸਾਰੇ ਹੀ ਹੈ ਲੇਕਿਨ ਹੌਲੀ ਹੌਲੀ ਆਹਿਸਤਾ ਆਹਿਸਤਾ ਸਤਸੰਗ ਦੁਆਰਾ ਇਸ ਅਵਸਥਾ ਨੂੰ ਪ੍ਰਾਪਤ ਕਰਨਾ ਹੈ ਜੇ ਕੋਈ ਕਹੇ ਨਹੀਂ ਇਹ ਅਵਸਥਾ ਪ੍ਰਾਪਤ ਹੋ ਸਕਦੀ ਐਸੀ ਨਹੀਂ ਹੋ ਸਕਦੀ ਹਰ ਇੱਕ ਨੂੰ ਹੀ ਹੋ ਸਕਦੀ ਹੈ ਬਾਰਵੀਂ ਗੋਰੀਆਂ ਨੂੰ ਹੋ ਗਈ ਇਹੋ ਜਿਹੇ ਲੋਕ ਸਨ ਹੋਰ ਗੰਗਾ ਜੈਸਨ ਹੋ ਗਈ ਅਜਾਮਲ ਵਰਗਿਆਂ ਨੂੰ ਹੋ ਗਈ ਇਹ ਜੋ ਲੋਕਾਂ ਜਿਸਨੂੰ ਆਸ ਹੀ ਕੋਈ ਨਹੀਂ ਵੀ ਅਵਸਥਾ ਆਊ ਕਹਿੰਦਾ ਉਹਨਾਂ ਨੂੰ ਵੀ ਹੋ ਗਈ ਉਹਨੂੰ ਵੀ ਅਵਸਥਾ ਪ੍ਰਾਪਤ ਹੋ ਗਈ ਕੋਈ ਅਸਚਰਜ ਬਾਤ ਨਹੀਂ ਕਿਉਂ ਥੋੜ੍ਹਾ ਥੋੜ੍ਹਾ ਉੱਦਮ ਕਰਦਾ ਹੈ ਇਸ ਪਾਸੇ ਲੱਗ ਚੱਲੇ ਸ਼ੌਕ ਨਾਲ ਅਵਸਥਾ ਆ ਜਾਂਦੀ ਹੈ ਜਦੋਂ ਐਸੀ ਅਵਸਥਾ ਆ ਜਾਏ ਫਿਰ ਇਸਦਾ ਜੀਵਨ ਪਰਮ ਸੁਖਦਾਈ ਸ਼ਾਂਤਮਈ ਆਨੰਦਮਈ ਵੈਕੁੰਠਮਈ ਜਗਤੀ ਸੱਚਖੰਡ ਬੈਕੁੰਠ ਬਣ ਜਾਂਦਾ ਉਹਦੀ ਦ੍ਰਿਸ਼ਟੀ ਜਗਤ ਹਲਕਾ ਰੂਪ ਹਰ ਰੂਪ ਨਜ਼ਰੀ ਪਾਇਆ ਇਹ ਨੇਤਰੋ ਮੇਰੇ ਹੱਥ ਤੋਂ ਮੈਂ ਜੋਤ ਕਰੀ ਹਰ ਵੀ ਨਵਰਨਾ ਦੇਖੋ ਵੀ ਨਦਰੀ ਹਰ ਨਿਹਾਲਿਆ
इस संसार तुम देह दे हल्का रूप है, रूप नजरी आया गुरु प्रसादी बुझे जान वेखा हर एक है। हर बिन और न कोई कहे नानके नेत्र अंध से, सतगुरु मिले दिव्य दिष्ट हो, मूल दिष्ट आत्म दिष्ट संग दिष्ट प्राप्त हो जाती है। जद जग ही परमेश्वर रूप बन जाता है। दरअसल यही एहजा ही पहला कुछ नहीं ताप नहीं रोह नहीं, इस अवस्था नु पा के सबको इच्छा बाकी रह नहीं जाती, इस तो परे कुछ नहीं अवस्था प्राप्त हो जाती है। विश्वास भी मानव देवी है सफलता।